हाँ जी, सत श्री अकाल सारिਆਂ ਨੂੰ। थोड़े दिन पहला मैं घराड़िਆਂ ਤੇ ਵੀਡੀਓ ਪਾਈ ਸੀ, ਤੁਸੀਂ ਸਾਰਿਆਂ ਨੇ ਵੇਖੀ ਆ। ਇਹ ਸੈਕਿੰਡ ਪਾर्ट ਉਸ ਵੀਡੀਓ ਦਾ। ਇਸ ਦੇ ਵਿੱਚ ਸਿੰਘ ਆਸਨ ਕਰਾਂਗੇ ਆਪਾਂ। ਇਹ ਖਾਸ ਕਰ ਇਹ ਆਸਨ ਜਿਹੜਾ ਘਰਾੜਿਆਂ ਉੱਤੇ ਹੀ ਆ। ਉਹ ਦੋ ਕਿਰਿਆਵਾਂ ਤੁਸੀਂ ਪਹਿਲੀਆਂ ਵੀ ਕਰਨੀਆਂ ਨਾਲ ਪਿਛਲੀ ਵੀਡੀਓ ਵਾਲੀਆਂ, ਤੇ ਇਸ ਨੂੰ ਨਾਲ ਐਡ ਕਰਨਾ। ਤੁਹਾਨੂੰ ਕੰਪਲੀਟਲੀ ਪੂਰਾ ਫਰਕ ਪਊਗਾ ਘਰਾੜਿਆਂ ਤੋਂ। ਆਓ ਦੇਖਦੇ ਇਸ ਨੂੰ ਕਰਨਾ ਕਿੱਦਾਂ। ਸਭ ਤੋਂ ਪਹਿਲਾਂ ਵਜਰ ਆਸਨ ਵਿੱਚ ਬੈਠ ਜਾਣਾ। ਇਦਾਂ ਗੋਡੇ ਆਪਣੇ ਵਾਈਡ ਕਰ ਲੈਣੇ ਆ, ਉਂਗਲੀਆਂ ਅੰਦਰ ਬਾਹਰ, ਹਥੇਲੀਆਂ ਬਾਹਰ-ਬਾਹਰ। ਇਸ ਪੋਜੀਸ਼ਨ ਵਿੱਚ ਆ ਜਾਣਾ। अपनी जबान नू बाहर कढ़ के गर्जन की आवाज कढ़नी है कुछ इस तरीके नाल। इस नू तुसी 15 तो 20 बारी करना सवेरे रोज डेली उठ के। इस प्रक्रिया नू करन तो बाद ना 10 तो 15 बारी हाथ गर्दन ते रख के मालिश करनी है थल्ले नू इस तरीके नाल। 15 तो 20 बारी हाथ थल्ले नू फेरना, मालिश करनी है इस आसन करने के बाद। डेली इस आसन का अभ्यास करो 10 तो 15 बारी। धन्यवाद जी।